बहुत बहुत निघा स्वागत करता जी अज्ज इस लाइव प्रोग्राम दे विच। जिवें कि साडी जस पंजाबी दी कोशिश हमेशा तो ही रही है जदों दा 2007 तों जस पंजाबी होंद दे विच आया कि उदों तो ही कोशिश रही है कि हर तरह के प्रोग्राम जिहड़े तुहाडे रूबरू किए जाण और हर तरह का एक फुलां दा गुलदस्ता जिहड़ा तुहाडे रूबरू किया जाए। और नाल दी नाल गल करिए सब तो पहला काम जिहड़ा जस पंजाबी दा आउंदा है वह है साडी समूह साध संगत नूं बच्चियां नूं सानूं सारियां नूं साडे धर्म दे नाल जोड़ना ते नाल साडी पंजाबी मां बोली दे नाल जोड़ना। धर्म की गल करिए तां सिख धर्म दुनिया का सब तो उत्तम ते पवित्र धर्म मन्निया गया। सिख धर्म की गल करिए सिख धर्म दीआं कुरबानियां जिहड़ियां ने सिख धर्म जां पंजाबी पूरी दुनिया दे विच बेशक 2% ने पर इन्हां दीआं कुरबानियां जिहड़ियां उह 80% ने। और दूजी गल करिए तां साडे गुरु साहिबाना ने सानूं बख्शिश कीती है उन्होंने जांदे हुए कहा कि सब सिखन को हुक्म है गुरु मान्यो ग्रंथ। गुरु मान्यो ग्रंथ की जदों गल आउंदी है तां धन धन श्री गुरु ग्रंथ साहिब जी की गुरता गद्दी का जिहड़ा दिन है वह साडे ज़हन दे विच आ जांदा है। सो धन धन श्री गुरु ग्रंथ साहिब जी की गुरता गद्दी नूं समर्पित जिहड़ा नगर कीर्तन है अज तों 42 साल पहलां युवा सिटी की धरती से शुरू होया सीगा वह इस बार फिर बड़ी धूमधाम ते शरदा दे नाल मनाया जा रहा। 42वां महानगर कीर्तन इस संडे नूं जाने के 7 तरीक नूं पर साडी कोशिश असी दिन बाय दिन तुहाडे रूबरू ज़्यादा दिन इत्थे आ के इत्थों दी साध संगत नाल मेल मिलाप कराउंदे आ सारा कुछ करदे आ। इस बार एक भी कारण रहा सीगा कि बहुत सारे लोगों के दिमाग दे विच इह सी कि नगर कीर्तन शायद नहीं होना और कुछ एक लोगों वालों अफवाह भी फैलाई गई सी कि 5000 तो वध इकट्ठ नहीं हो सकता इस करके इस बार नगर कीर्तन नहीं होना। सो ये भी कारण है कि असी एक हफ्ता पहला इत्थे आ गए युवा सिटी दे विच और तुहाडे रूबरू पूरा इत्थों दा रौनक मेला पूरा साध संगत। हालांकि अगे देखिए तो आखिरी दिनों दे विच नगर कीर्तन के नेड़े वीरवार शुक्रवार शनिवार तो ऐतवार नगर कीर्तन हुंदा तो ज़्यादा रश हुंदा सीगा पर अज असी देख रहे हैं कि अज भी बहुत रश है। सब तो पहला मैं जस पंजाबी के अदारे वालों पूरी दुनिया के बैठी समूह साध संगत को इस पवित्र दिहाड़े की धन धन श्री गुरु ग्रंथ साहब जी के पवित्र गुरता गद्दी दिन जिहड़ा हैगा उहदी बहुत बहुत वधाई दिंदा ते चढ़दी कला की कामना करदा। हुण गल करदे आ जी इस प्रोग्राम की और जस पंजाबी ते तुसीं अज दा मुद्दा भी देखिया हर जगह उन्होंने तुहानूं घुमाया साडे दे प्रेजिडेंट जिहड़े ने सरबजीत सिंह जी थियारा और हर चीज़ उन्होंने दिखाई है। तो मेरी भी कोशिश ये होगी कि मैं भी बाकी रेंदे रंग जिहड़े उह तुहाडे नाल दिखावां इस धार्मिक समागम दे और इहदे विच असीं देखिया कि बच्चे बजुर्ग औरतां सारियां बहुत सारियां आईयां होईयां ने। और मैं अगर गल करां तो जिहड़ा चेंज थोड़ी जी कीती है इस बार चेंज कीती है कोविड करके थोड़ियां जिहियां गाइडलाइन जिहड़ियां सीगियां उहनां करके कि जिहड़ा हुण तुसीं मेरे हत्थ देख रहे हो मैं बिल्कुल नंबर 1 गेट दे मूहरे खड़ा जिहड़े कि गुरु घर के बिल्कुल सामने गेट ने ते नंबर 2 गेट परले पासे हैगा। और पहला इन्हां दोहां गेटां दे आले दुआले भी लंगर लग्या हुंदा सी गेट के अंदर वड़दे ही लंगर सानूं मिलदा सी उधरले गेट वड़दे सी अंदर लंगर मिलदा सी। इस बार 60 फुट जगह जिहड़ी वधा दित्ती गई है इत्थे लंगर जिहड़े आ उह नहीं लाए गए उहदा कारण इह सी कि ਤਾਂ ਕਿ ਸੰਗਤ ਖੁੱਲ੍ਹੀ ਡੁੱਲੀ ਨਗਰ ਕੀਰਤਨ ਦਾ ਆਨੰਦ ਮਾਣ ਸਕੇ। ਔਰ ਇੰਨਾ ਵਧੀਆ ਪ੍ਰਬੰਧ ਇੰਨਾ ਸਿਸਟਮੈਟਿਕਲੀ ਪ੍ਰਬੰਧ ਹੈਗਾ ਕਿ ਜਿਵੇਂ ਬੂਥ ਹੈ ਟੈਂਟ ਵੀ ਲੱਗੇ ਨੇ ਬੂਥ ਲੱਗੇ ਨੇ ਅਤੇ ਉਹਨਾਂ ਦੇ ਅੱਗੇ ਪਿੱਛੇ ਦੋਨੋਂ ਜਗ੍ਹਾ ਤੋਂ ਹੀ ਸੰਗਤ ਇੱਧਰ ਉੱਧਰ ਜਾ ਸਕਦੀ ਹੈ। ਦੂਜੀ ਕਮਾਲ ਦੀ ਗੱਲ ਇਹ ਹੈ ਕਿ ਕੋਵਿਡ ਦੀ ਜਿਹੜੀ ਗਾਈਡਲਾਈਨ ਹਾਲਾਂਕਿ ਕੋਈ ਗਾਈਡਲਾਈਨ ਹੈ ਨਹੀਂ ਕੋਈ ਬਾਹਲਾ ਮਾਸਕ ਨੂੰ ਕੋਈ ਕੰਪਲਸਰੀ ਨਹੀਂ ਹੈ पर फिर भी ध्यान रखते हुए प्रबंधक कमेटी ने सभा थियाड़ा जी ने मैनू पहला तो मैं दिखाए से अपने प्रोग्राम के सारिया चिट्ठिया दिखाइया जिहड़ियां काउंटी दियां परमिशन दिखाइया फिर अज असी सवेरे देखिया इत्थे आए भी हुए सी काउंटी वाले इंस्पैक्शन करने वास्ते उन्हां दियां गल्लां नूं ध्यान च रखते हुए 4 लख मास्क जिहड़ा 4 लख हालांकि संगत असी देखते हैं भी 1-1.5 लख तो हुंदी है 1 तो 1.5 लख पर 4 लख मास्क उन्होंने प्रबंध किया होया। गड्डिया तो उतरो पार्क लाओगे बस के बैठो मास्क मिलू अगे उदू बाद सैनिटाइजर मिलेगा उदू बाद अगर गल करिए सानू जिथे भी तुसी जोड़ा घर जाओगे जोड़े उतारने उत्थे भी तुहानू मास्क सैनिटाइजर हर जगह मिलेगा। मतलब मुकदी गल ये है भी प्रबंधां वालों कोई कमी नहीं हैगी कमी रहेगी तो साडे विच रहेगी साडे विच तो भाव हैगा भी जिहड़ी संगत ने कोविड का टीका नहीं लवाया होया तो उन्हों थोड़ी जहा डर ज़्यादा रहेगा वो अपना मास्क वगैरह गुरु घर के अंदर जाना तो पा के रखे। अच्छा दूजी गल गुरु घर के अंदर संगत बहुत ज़्यादा हो जाती है जदों दर्शन करने होंगे नतमस्तक होना हों
ਤੇ ਗੁਰੂ ਘਰ ਦੇ ਨਾਲ ਇੱਕ ਬਹੁਤ ਵੱਡਾ ਪੰਡਾਲ ਸਜਾ ਕੇ ਥੱਲੇ ਬਿਲ ਬਕਾਇਦਾ ਬਹਿਣ ਵਾਸਤੇ ਗੁਰੂ ਘਰ ਦੇ ਨਾਲ ਦੇ ਹੀ ਬਿਲਕੁਲ ਇੱਕ ਵੱਡਾ ਸਾਰਾ ਪੰਡਾਲ ਬਣਾਇਆ ਗਿਆ ਵੀ ਤਾਂ ਕਿ ਗੁਰੂ ਘਰ ਦੇ ਵਿੱਚ ਮੱਥਾ ਟੇਕ ਕੇ ਸੰਗਤ ਅਗਰ 10 ਮਿੰਟ ਉਹਨਾਂ ਨੇ ਬੈਠਣਾ ਸੰਗਤ ਦੇ ਵਿੱਚ ਤਾਂ ਉਹ ਬਾਹਰ ਬੈਠ ਕੇ ਉੱਥੇ ਆਨੰਦ ਮਾਣ ਸਕਦੇ ਆ ਜੀ। ਹੁਣ ਅਸੀਂ ਗੱਲ ਕਰੀਏ ਜੀ ਸਾਡੇ ਇਹ ਜਿਹੜੇ ਮਹਾਨ ਨਗਰ ਕੀਰਤਨ ਨੇ ਉਹਨਾਂ ਦੀ ਅਹਿਮੀਅਤ ਸਾਡੀ ਜ਼ਿੰਦਗੀ ਵਾਸਤੇ, ਉਹਨਾਂ ਦੀ ਮਹਾਨਤਾ ਸਾਡੀ ਜ਼ਿੰਦਗੀ ਵਾਸਤੇ। ਅਸੀਂ ਬਹੁਤ ਸਾਰੇ ਨਗਰ ਕੀਰਤਨ ਦੇਖਦੇ ਹਾਂ ਪੂਰੀ ਦੁਨੀਆ ਦੇ ਵਿੱਚ, ਤੁਸੀਂ ਦੇਖਦੇ ਹੋ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਜਾਂ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਜਿਹੜਾ ਨਗਰ ਕੀਰਤਨ ਹੈ ਬਹੁਤ ਜ਼ਿਆਦਾ ਪਾਪੂਲਰ ਹੈ ਪੂਰੀ ਦੁਨੀਆ ਦੇ ਵਿੱਚ, ਅਤੇ ਬਹੁਤ ਵੱਡਾ ਇਕੱਠ ਹੁੰਦਾ ਉਹਦੇ ਵਿੱਚੋਂ। ਮੈਂ ਸਮਝਦਾ ਯੂਬਾ ਸਿਟੀ ਦਾ ਨੰਬਰ ਆਉਂਦਾ ਪਹਿਲਾ, ਅਤੇ ਦੂਜਾ ਵੈਨਕੂਵਰ ਦੇ ਵਿੱਚ ਵੀ ਬਹੁਤ ਵੱਡਾ ਇਕੱਠ ਹੁੰਦਾ। ਪਰ ਅਸੀਂ ਇੱਥੋਂ ਦੀ ਗੱਲ ਕਰੀਏ ਤਾਂ ਇੱਥੇ 1969 ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਸੀ ਯੂਬਾ ਸਿਟੀ ਦਾ, ਅਤੇ ਇਹਦੇ ਵਿੱਚ ਸਰਦਾਰ ਦਿਲਦਾਰ ਸਿੰਘ ਬੈਂਸ ਉਹਨਾਂ ਦਾ ਕਾਫੀ ਯੋਗਦਾਨ ਸਮਝਿਆ ਜਾਂਦਾ, ਕਿਉਂਕਿ ਉਹਨਾਂ ਨੇ ਹੀ ਫਿਰ ਨਗਰ ਕੀਰਤਨ ਦੀ ਅੱਜ ਤੋਂ 42 ਸਾਲ ਪਹਿਲਾਂ ਸ਼ੁਰੂ ਕੀਤੀ ਸੀ। 42 ਸਾਲ ਪਹਿਲਾਂ ਦੀ ਅਸੀਂ ਗੱਲ ਕਰ ਲਈਏ ਤਾਂ ਲਗਭਗ 1979 ਦੇ ਵਿੱਚ ਨਗਰ ਕੀਰਤਨ ਜਿਹੜਾ ਪਹਿਲਾਂ ਇੱਥੇ ਹੋਇਆ ਸੀਗਾ। ਸਿਕਿਉਰਿਟੀ ਦਾ ਪੂਰਾ ਪ੍ਰਬੰਧ ਆ। ਇਸ ਵਾਰ ਆ ਗੇਟ ਜਿਹੜਾ ਤੁਸੀਂ ਦੇਖ ਰਹੇ ਹੋ ਨੰਬਰ 1 ਗੇਟ ਜਾਂ ਨੰਬਰ 2 ਗੇਟ, ਇਸ ਗੇਟ ਤੋਂ ਕੋਈ ਵੀ ਗੱਡੀ ਅੰਦਰ ਐਂਟਰ ਨਹੀਂ ਹੋਏਗੀ, ਨਾ ਪਿਛਲੇ ਗੇਟ ਤੋਂ ਹੋਏਗੀ। ਚਾਹੇ ਸਾਡੀਆਂ ਗੱਡੀਆਂ ਪਹਿਲਾਂ ਅੰਦਰ ਆਉਂਦੀਆਂ ਸੀ, ਚਾਹੇ ਕੋਈ ਪ੍ਰਬੰਧਕ ਸੀ ਜੀ ਪਾਸ ਦਿਖਾ ਕੇ ਤਾਂ ਗੱਡੀ ਅੰਦਰ ਲਿਆਉਂਦੇ, ਇੱਧਰ ਕੋਈ ਗੱਡੀ ਨਹੀਂ ਆਏਗੀ। ਗੱਡੀ ਦੇ ਪਿਛਲੇ ਪਾਸੇ 2 ਗੇਟ ਜਿਹੜੇ ਆ ਖੋਲ੍ਹ ਦਿੱਤੇ ਗਏ ਗੱਡੀਆਂ ਵਾਸਤੇ, ਅੰਦਰ ਉੱਧਰ ਵੀ ਨਹੀਂ ਗੱਡੀ ਆਉਣੀ ਪਰ ਆਉਣ ਵਾਸਤੇ ਗੱਡੀਆਂ ਵਾਸਤੇ ਪਿਛਲੇ ਪਾਸੇ ਜਾ ਕੇ ਪਾਰਕਿੰਗ ਜਿਹੜੀ ਬਣੀ ਆ ਉੱਥੇ ਲਾ ਸਕਦੇ ਹੋ। ਅੰਦਰ ਇਸ ਵਾਰ ਕੋਈ ਗੱਡੀ ਨਹੀਂ ਆਉਣੀ। ਸਿਕਿਉਰਿਟੀ ਤੁਸੀਂ ਮੇਰੇ ਨਾਲ ਦੇਖ ਸਕਦੇ ਹੋ, ਔਰ ਬਿਲਕੁਲ ਇੰਚਾਰਜ ਨੇ ਸਿਕਿਉਰਿਟੀ ਦੇ। ਸਰ How are you? Good. This is live on TV. And what about security in Nagar Kirtan in these days? We're here to keep the peace, make sure nobody's fighting, and make sure all the vehicles are safe and people. We're just here for everybody to have a good time. So, what is your name, sir? My name is Mike. ਓ ਥੈਂਕ ਯੂ ਵੈਰੀ ਮੱਚ ਮਾਈਕ। ਥੈਂਕ ਯੂ। ਔਰ ਬਹੁਤ ਵਧੀਆ ਜਾਣਕਾਰੀ ਇਹਨਾਂ ਨੇ ਦਿੱਤੀ ਹੈ। ਨਾਲ ਦੀ ਨਾਲ ਅਸੀਂ ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਲੰਗਰ ਦੇ ਵਿੱਚ ਵੀ ਬਕਾਇਦਾ ਲਾਈਨਾਂ ਲੱਗੀਆਂ ਹੋਈਆਂ ਨੇ, ਸੰਗਤਾਂ ਲੰਗਰ ਛੱਕ ਰਹੀਆਂ ਨੇ, ਅਤੇ ਅਸੀਂ ਕੋਸ਼ਿਸ਼ ਕਰਾਂਗੇ ਪ੍ਰਬੰਧਕਾਂ ਨਾਲ ਤਕਰੀਬਨ ਤੁਸੀਂ ਗੱਲ ਕਰ ਲਈਏ, ਸਾਧ ਸੰਗਤ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਲੈਂਦੇ ਹਾਂ ਬ੍ਰੇਕ, ਦੇਖਦੇ ਰਹੋ ਜਸ ਪੰਜਾਬੀ। ਪੰਜਾਬੀ ਨੇ ਜਿੰਨੇ ਵੀ ਜੁੜੇ ਹੋ ਸਾਰਿਆਂ ਦਾ ਇੱਕ ਵਾਰ ਫਿਰ ਬਹੁਤ ਸਵਾਗਤ ਕਰਦੇ ਹਾਂ ਜੀ। ਔਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਤਾ ਗੱਦੀ ਨੂੰ ਸਮਰਪਿਤ ਯੂਬਾ ਸਿਟੀ ਦੇ ਵਿੱਚ ਜਿਹੜੇ ਮਹਾਨ ਨਗਰ ਕੀਰਤਨ ਹੋਣ ਜਾ ਰਹੇ ਆ ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਯੂਬਾ ਸਿਟੀ 'ਚ ਪਹੁੰਚੇ ਹਾਂ, ਔਰ ਸਾਡੇ ਵਾਸਤੇ ਬੜੇ ਮਾਣ ਦੀ ਗੱਲ ਹੈ, ਬੜੀ ਖੁਸ਼ੀ ਦੀ ਗੱਲ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਪ੍ਰਕਾਸ਼ ਪੁਰਬ ਜਿਹੜਾ ਉਹ ਆ ਰਿਹਾ। ਸੋ ਇੱਥੇ ਦੀ ਗੱਲ ਕਰੀਏ ਤਾਂ ਪੂਰੀ ਦੁਨੀਆ ਤੋਂ ਸੰਗਤ ਇੱਥੇ ਚੱਲ ਕੇ ਆਉਂਦੀ ਹੈ, ਤਾਂ ਇਸ ਵਾਰ ਸੰਭਾਵਨਾ ਇਹ ਕੀਤੀ ਜਾਂਦੀ ਆ ਕਿ ਸੰਗਤ ਪਹਿਲਾਂ ਨਾਲੋਂ ਵੀ ਜ਼ਿਆਦਾ ਆਏਗੀ। ਸਾਡੇ ਨਾਲ ਇੱਥੋਂ ਸੰਗਤ 'ਚੋਂ ਕੁਛ ਲੋਕ ਜੁੜੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ ਜੀ। ਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ। ਮੈਂ ਤਾਂ ਬਹੁਤ ਖੁਸ਼ ਹੋਈ ਤੁਹਾਨੂੰ ਦੇਖ ਕੇ, ਬਹੁਤ ਖੁਸ਼ ਹੋਈ। ਬੜੀ ਮਿਹਰਬਾਨੀ ਜੀ, ਤੁਹਾਡਾ ਆਸ਼ੀਰਵਾਦ ਹੈ ਜੀ। ਤੇ ਇੰਨਾ ਮੈਨੂੰ ਪਤਾ ਵੀ ਨਹੀਂ ਸੀ ਆਪਾਂ ਦਾ ਇਦਾਂ ਵੇਲ ਹੋਣਾ। ਹਾਂਜੀ ਹਾਂਜੀ, ਤੇ ਤੁਹਾਨੂੰ ਦੇਖਦੀ ਹੁੰਦੀ ਸੀ ਉੱਪਰ। ਜੀ ਤੁਹਾਡਾ ਨਾਮ ਕੀ ਹੈ ਜੀ? ਅੱਛਾ, ਚਲੋ ਬਹੁਤ ਬਹੁਤ ਮਿਹਰਬਾਨੀ ਜੀ, ਥੈਂਕ ਯੂ ਤੁਹਾਡਾ। ਸਰਦਾਰ ਸਰਦਾਰ ਸੰਤੋਖ ਸਿੰਘ ਜੀ ਤੂਰ ਸਾਹਿਬ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਇੱਥੋਂ? ਇੱਥੇ ਲਾਈ ਵਕਤ ਹਾਂ ਜੀ। ਅੱਛਾ ਜੀ, ਅਤੇ ਇਸ ਵਾਰ ਨਗਰ ਕੀਰਤਨ ਜਿਹੜਾ ਉਹ ਪਿਛਲੇ ਸਾਲ ਨਹੀਂ ਹੋ ਸਕਿਆ, ਅਤੇ ਇਸ ਵਾਰ ਹੋ ਰਿਹਾ ਬੜੀ ਧੂਮਧਾਮ ਦੇ ਨਾਲ, ਅਤੇ ਕਿਵੇਂ ਮਹਿਸੂਸ ਹੋ ਰਿਹਾ ਕਿ ਸੰਗਤ ਪਹਿਲਾਂ ਨਾਲੋਂ ਜ਼ਿਆਦਾ ਆਏਗੀ ਜਾਂ ਸੰਗਤ ਹਜੇ ਡਰੀ ਹੋਏਗੀ? ਸਾਡੇ ਅਸੀਂ ਪੰਜਾਬੀਆਂ ਦੀ ਸਿੱਖਾਂ ਦੀ ਗੱਲ ਕਰੀਏ, ਮੈਨੂੰ ਲੱਗਦਾ ਡਰੀ ਹੋਈ ਆ, ਥੋੜ੍ਹਾ ਜਿਹਾ ਫਰਕ ਹੋਊਗਾ। ਬਾਕੀ ਵੈਸੇ ਉਤਸ਼ਾਹ ਬਹੁਤ ਆ ਹੁਣ, ਜਿਲ੍ਹੇ ਪਹਿਲਾਂ ਨਹੀਂ ਸੀਗਾ ਨਾ, ਜਿਹੜਾ ਸਿਟੀ ਤੋਂ ਲੈਣੀ ਪੈਂਦੀ ਹੈ ਇਜਾਜ਼ਤ ਸਾਨੂੰ। ਹਾਂਜੀ, ਉਹ ਤਾਂ ਹੋ ਗਈ ਸਾਰੀ, ਹੋ ਗਈ ਆ ਸਾਰੀ, ਅਤੇ ਹੁਣ ਬੜੀ ਉਤਸ਼ਾਹ ਨਾਲ ਆਊਗੀ, ਬੜਾ ਖੁਸ਼ੀ ਆ ਸਾਰੇ ਲੋਕਾਂ ਨੂੰ। ਮੈਂ ਕਹਿੰਦਾ ਜੀ ਆਪਣੇ ਕੋਈ ਅੱਜ ਕੱਲ੍ਹ ਤਾਂ ਕੋਈ ਛੋਟਾ ਮੋਟਾ ਵਿਆਹ ਵੀ ਹੋਵੇ ਜੇ 150 ਬੰਦਾ, 500 ਬੰਦਾ ਵੈਸੇ ਹੀ ਹੋ ਜਾਂਦਾ, ਲੋਕ ਬਹੁਤ ਤੜੇ ਹੋਏ ਆ, ਤਾਂ ਫਿਰ ਸਾਡਾ ਐਡਾ ਵੱਡਾ ਮਹਾਨ ਪ੍ਰੋਗਰਾਮ ਔਰ ਪੂਰੀ ਦੁਨੀਆ ਦੇ ਵਿੱਚ ਹੈਗਾ। ਸੋ ਅਸੀਂ ਗੱਲ ਕਰਦੇ ਹਾਂ ਜੀ ਬੱਚਿਆਂ ਦੀ ਥੋੜ੍ਹੀ, ਮੈਂ ਤੁਹਾਨੂੰ ਗੱਲ ਗੁਰਬਚਨ ਸਿੰਘ ਮਰਨਾ ਹੈਗੇ ਨੇ, ਤੁਹਾਡੇ ਕੋਲ ਜਾਣਨਾ ਚਾਹੁੰਦਾ, ਜਿੱਦਾਂ ਇਹ ਮਹਾਨ ਨਗਰ ਕੀਰਤਨ ਨੇ ਸਾਡੇ, ਅਸੀਂ ਪੂਰੀ ਦੁਨੀਆ ਦੇ ਵਿੱਚ ਅਸੀਂ ਸਜਾਉਂਦੇ ਹਾਂ ਜੀ ਇਹ ਇੰਡੀਆ ਤੋਂ ਲੈ ਕੇ, ਅਤੇ ਇਹਦੇ ਬਾਰੇ ਜਾਣਕਾਰੀ ਜਿਹੜੀ ਹੈਗੀ ਅਸੀਂ ਵੱਧ ਤੋਂ ਵੱਧ ਸੰਗਤ ਤੱਕ ਜਾਂ ਖਾਸ ਤੌਰ 'ਤੇ ਬੱਚਿਆਂ ਤੱਕ ਕਿਵੇਂ ਪਹੁੰਚਾ ਸਕਦੇ ਹਾਂ? ਕਿਉਂਕਿ ਇੱਥੇ ਆਪਾਂ ਬੱਚਿਆਂ ਨੂੰ ਪੁੱਛਾਂਗੇ ਤਾਂ ਬੱਚਿਆਂ ਨੂੰ ਪਤਾ ਨਹੀਂ ਅਸੀਂ ਕਿਸ ਸੰਬੰਧ ਦੇ ਵਿੱਚ ਇਕੱਠੇ ਹੋਏ ਹਾਂ। ਪਰ ਇੱਥੇ ਯੂਬਾ ਦੇ ਵਿੱਚ ਹੈ ਨਾ ਵਾਸ਼ਿੰਗਟਨ ਗੁਰਦੁਆਰੇ ਦੇ ਵਿੱਚ, ਜਿੱਥੇ ਬੱਚਿਆਂ ਨੂੰ ਸਿਰਫ ਟ੍ਰੇਨਿੰਗ ਇਹ ਕੀਰਤਨ ਵੀ ਸਿਖਾਇਆ ਜਾਂਦਾ, ਗੁਰਬਾਣੀ ਬਾਰੇ ਵੀ ਜ਼ਿਆਦਾ ਜਾਂਦਾ, ਸਾਡੇ ਨਾਲੋਂ ਵੀ ਜ਼ਿਆਦਾ
ਜ਼ਿਆਦਾ ਜਿਹੜੇ ਸਿਆਣੇ ਬੰਦੇ ਆ 80-85 ਸਾਲ ਦੇ ਉਹਨਾਂ ਤੋਂ ਵੀ ਜ਼ਿਆਦਾ ਉਹਨਾਂ ਨੂੰ ਜਾਂਦੀ ਆ ਗੁਰਨੀ। ਇੱਥੇ ਜਿਹੜਾ ਗੁਰਦੁਆਰਾ ਹੈ ਨਾ ਸ਼ੰਕਰ ਰੋਡ ਦੇ ਉੱਤੇ ਆ ਉਹਦੇ ਵਿੱਚ ਮਹਾਨ ਕੰਮ ਹੋ ਰਿਹਾ ਆ ਦੁਨੀਆ। ਇਹ ਬਹੁਤ ਚੰਗੀ ਗੱਲ ਹੈ ਜੀ। ਅਸੀਂ ਪੂਰੀ ਦੁਨੀਆ ਨੂੰ ਅਗਰ ਸੁਨੇਹਾ ਦੇਣਾ ਹੋਵੇ ਕਿ ਅਸੀਂ ਕਿਵੇਂ ਆਪਣੇ ਬੱਚਿਆਂ ਨੂੰ ਸਾਡੇ ਜਿਹੜਾ ਮਹਾਨ ਇਤਿਹਾਸ ਹੈ, ਮਹਾਨ ਛੋਟਾ ਮੋਟਾ ਇਤਿਹਾਸ ਨਹੀਂ ਸਿੱਖ ਇਤਿਹਾਸ ਦਾ, ਔਰ ਉਹਨਾਂ ਨੂੰ ਕਿਵੇਂ ਅਸੀਂ ਜੋੜ ਸਕਦੇ ਹਾਂ, ਕਿਵੇਂ ਜਾਣਕਾਰੀ ਵੱਧ ਪਹੁੰਚਾ ਸਕਦੇ ਅਸੀਂ ਸਾਡੇ ਨੌਜਵਾਨ ਪੀੜ੍ਹੀ ਜਾਂ ਬੱਚਿਆਂ 'ਚ? ਹਾਂਜੀ, ਅਸੀਂ ਗੁਰਦੁਆਰਿਆਂ ਦੇ ਵਿੱਚ ਹੀ ਹੈ ਨਾ ਜਿਹੜਾ ਇਤਿਹਾਸ ਦੱਸ ਕੇ ਗੁਰੂ ਬਾਣੀ ਜਿਹੜੀ ਆ ਅਸੀਂ ਪ੍ਰਚਾਰ ਇਸ ਤਰ੍ਹਾਂ ਕਰੀਏ ਕਿ ਉਹਨਾਂ ਨੂੰ ਵੀ ਜਿਹੜਾ ਆ ਗੁਰੂ ਦੀ ਬਾਣੀ ਪੰਜਾਬੀ ਪਹਿਲਾਂ ਸਿਖਾ ਲਈਏ, ਫਿਰ ਉਹਦੇ ਵਿੱਚ ਅਸੀਂ ਉਹਨਾਂ ਨੂੰ ਪਾਠ ਸਿਖਾ ਲਈਏ। ਐਸੇ ਜੇ ਅਸੀਂ ਗਿਆਨੀ ਮਹਾਂਗੁਣੀ ਬੰਦੇ ਰੱਖੀਏ ਜਿਹੜੇ ਸਾਨੂੰ ਗਾਹਾਂ ਤੇ ਗਾਹਾਂ ਸਾਡੀ ਪੀੜ੍ਹੀ ਬੱਚਿਆਂ ਨੂੰ ਸਿਖਾ ਸਕਣ ਜੀ। ਹਾਂਜੀ, ਅਸੀਂ ਆਪਣੇ ਆਪ 'ਤੇ ਨਾ ਰਹਿ ਜਾਈਏ, ਅਸੀਂ ਕਰ ਲਈਏ ਬੱਚਿਆਂ ਦੇ। ਸਾਡਾ ਪੋਤਾ ਆਇਆ, ਉਹਨੂੰ ਅਰਦਾਸ ਦਾ ਨਹੀਂ ਸੀ ਪਤਾ ਵੀ ਅਸੀਂ ਅਰਦਾਸ ਵਿੱਚ ਖੜ੍ਹੇ ਹੁੰਦੇ। ਕਹਿੰਦਾ ਦਾਦੀ ਮਾਂ ਜਦੋਂ ਮੈਂ ਇੱਕ ਮਿੰਟ ਬੈਠਾ ਸਾਰੇ ਖੜ੍ਹੇ ਹੋ ਗਏ, ਬਾਬਾ ਗੁਰੂ ਉਹਨੇ ਸਿਰ 'ਤੇ ਚੱਕ ਲਿਆ ਉਹ ਢੋਲ ਵਜਾਉਣ। ਮੈਂ ਕਿਹਾ ਬੇਟੇ ਢੋਲ ਨਹੀਂ ਵਜਾਉਂਦੇ ਸੀਗੇ, ਉਹ ਛੈਣੇ ਵਜਾਉਂਦੇ ਸੀ, ਸਤਿਗੁਰੂ ਜੀ ਦੇ ਸਤਿਕਾਰ ਵਿੱਚ ਅੰਦਰ ਜਾਂਦੇ ਸੀਗੇ। ਕਹਿੰਦਾ ਅੱਛਾ, ਮੈਨੂੰ ਨਹੀਂ ਪਤਾ ਸੀਗਾ ਵੀ ਬਾਬਾ ਗੁਰੂ ਇੱਦਾਂ ਜਾਂਦਾ ਹੁੰਦਾ। ਮੈਂ ਕਿਹਾ ਇੱਦਾਂ ਹੀ ਜਾਂਦਾ ਹੁੰਦਾ ਵੀ ਤੁਸੀਂ ਰੋਜ਼ ਜਾਇਆ ਕਰ, ਤੈਨੂੰ ਕੁਛ ਥੋੜ੍ਹਾ ਪਤਾ ਲੱਗੇ ਜੀ। ਬਿਲਕੁਲ, ਇਹ ਇੱਕ ਬੜੀ ਚੰਗੀ ਗੱਲ ਹੈਗਾ ਰੁਝਾਨ। ਚੰਗਾ ਜੇ ਬੱਚੇ ਪੁੱਛਦੇ ਨੇ ਕੋਈ ਚੀਜ਼ ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਬੱਚਿਆਂ ਨੂੰ ਪ੍ਰੋਪਰ ਉਹਦੀ ਜਾਣਕਾਰੀ ਦੇਈਏ, ਜਾਣਕਾਰੀ ਦੇਈਏ ਉਹਦੀ। ਹਾਂਜੀ, ਕਿਉਂ ਬੱਚਿਆਂ ਨੂੰ ਤਾਂ ਵਿਚਾਰਿਆਂ ਨੂੰ ਉਹਨਾਂ ਨੂੰ ਲਓ ਤੁਸੀਂ। ਜ਼ਰੂਰ ਜ਼ਰੂਰ ਜੀ, ਆ ਜਾਓ। ਹਾਂਜੀ ਗੁਰਭਜਨ ਸਿੰਘ ਜੀ, ਤੁਸੀਂ ਇੱਕ ਮਿੰਟ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ ਇਸ ਨਗਰ ਕੀਰਤਨ ਬਾਰੇ? ਮਹਾਨ ਜਿਹੜਾ 42ਵਾਂ ਹੈਗਾ ਔਰ ਯੂਬਾ ਸਿਟੀ, ਮੇਰੇ ਖਿਆਲ ਯੂਬਾ ਸਿਟੀ ਨੂੰ ਇਹ ਮਾਣ ਹਾਸਲ ਹੈ ਕਿ ਯੂਬਾ ਸਿਟੀ ਪੂਰੀ ਦੁਨੀਆ ਦੇ ਵਿੱਚ ਇਸ ਮਹਾਨ ਨਗਰ ਕੀਰਤਨ ਕਰਕੇ ਜਾਣਿਆ ਜਾਂਦਾ। ਯੂਬਾ ਸਿਟੀ ਪੂਰੀ ਦੁਨੀਆ ਦੇ ਵਿੱਚ, ਪੂਰੀ ਦੁਨੀਆ 'ਚੋਂ ਇੱਥੇ ਸੰਗਤ ਆਉਂਦੀ ਹੈ। ਹਾਂਜੀ, ਪੂਰੀ ਦੁਨੀਆ ਤੋਂ ਸੰਗਤ ਆਉਂਦੀ ਆ, ਅਤੇ ਬਾਕੀ ਇਸ ਨਗਰ ਕੀਰਤਨ ਦਾ ਇਹ ਇੱਦਾਂ ਦਾ ਮਾਹੌਲ ਆ ਜਿਹੜਾ ਆਮ ਇੱਥੇ ਜਿਹੜੇ ਗੋਰੇ ਲੋਕ ਵੀ ਆ ਉਹ ਵੀ ਇਹਨੂੰ ਮੰਨਦੇ ਆ ਵੀ ਨਗਰ ਕੀਰਤਨ ਹੋਣਾ ਆ, ਅਤੇ ਉਹ ਵੀ ਬਹੁਤ ਆਉਂਦੇ ਆ, ਗੋਰੇ ਵੀ ਆਉਂਦੇ ਆ, ਕਾਲੇ ਵੀ ਆਉਂਦੇ ਆ, ਸਾਰੇ ਦੁਨੀਆ 'ਤੇ ਹਰੇਕ ਤਰ੍ਹਾਂ ਦੇ ਹੀ ਲੋਕ ਆਉਂਦੇ ਆ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਇੱਕ ਬੜੀ ਵੱਡੀ ਸਾਡੇ ਵਿੱਚ ਕਮੀ ਹੈ, ਵਿੱਚੇ ਮੈਂ ਵੀ ਵਿੱਚੇ ਆ ਜਾਂਦਾ ਕਿ ਅਸੀਂ ਕਿਸੇ ਵੀ ਧਾਰਮਿਕ ਸਥਾਨ 'ਤੇ, ਕਿਸੇ ਵੀ ਪ੍ਰਕਾਸ਼ ਪੁਰਬ, ਕਿਸੇ ਸਮਾਗਮ 'ਤੇ ਜਾਂਦੇ ਹਾਂ, ਅਤੇ ਇੱਥੇ ਵੀ ਅਸੀਂ ਅਗਰ ਹੁਣ ਪਰਸੋਂ ਨੂੰ ਨਗਰ ਕੀਰਤਨ ਵਾਲੇ ਬੱਚਿਆਂ ਨੂੰ ਪੁੱਛਾਂਗੇ ਤਾਂ ਬਾਲਿਆਂ ਨੂੰ ਪਤਾ ਨਹੀਂ ਹੋਊਗਾ ਵੀ ਅੱਜ ਕਿਸ ਸੰਬੰਧ ਦੇ ਵਿੱਚ ਇਹ ਨਗਰ ਕੀਰਤਨ ਹੈਗਾ। ਕੋਈ ਕਹਿ ਦੇਗਾ ਜੀ ਗੁਰਪੁਰਬ ਆ, ਕੋਈ ਕਹਿ ਦੇਗਾ ਕੁਛ ਹੈ, ਕੋਈ ਕੁਛ ਹੈ। ਉਹਦੇ ਵਾਸਤੇ ਤੁਸੀਂ ਪੂਰੀ ਸੰਗਤ ਜਿਹੜੀ ਪੂਰੀ ਦੁਨੀਆ ਵੀ ਦੇਖਦੀ ਹੈ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਵੀ ਸਾਨੂੰ ਜਦੋਂ ਅਸੀਂ ਕਿਤੇ ਜਾਂਦੇ ਹਾਂ ਵੀ ਉਹਦੇ ਬਾਰੇ ਪੂਰੀ ਜਾਣਕਾਰੀ ਦੇਣੀ ਚਾਹੀਦੀ ਹੈ? ਉਹਦੇ ਬਾਰੇ ਸਾਡੇ ਇੱਥੇ ਜਦੋਂ ਨਗਰ ਕੀਰਤਨ ਨਿਕਲਣਾ ਆ ਆਮ, ਪਹਿਲੀਆਂ ਤਾਂ ਜਦੋਂ ਤੋਂ ਅਖੰਡ ਪਾਠ ਲੜੀ ਸ਼ੁਰੂ ਹੀ ਹੋਈ ਆ ਉਦੋਂ ਦੀ ਰੇਡੀਓ 'ਚ ਸਪੀਚ ਆਉਂਦੀ ਆ ਵੀ ਇਹ ਕਿੰਨਵਾਂ ਨਗਰ ਕੀਰਤਨ ਆ, ਇਹ ਕਾਹਦੇ ਲਈ ਅਸੀਂ ਕੱਢਦੇ ਹਾਂ, ਕੌਣ ਕਾਹਦੇ ਲਈ, ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਨਗਰ ਕੀਰਤਨ ਆ, ਅਤੇ ਇਹ ਆਮ ਲੋਕਾਂ ਨੂੰ ਗੋਰਿਆਂ ਨੂੰ ਵੀ ਪਤਾ ਆ ਹੁਣ ਇਹਨਾਂ ਦਾ ਬਈ ਇਹਨਾਂ ਦਾ ਕਿਹੜਾ ਪ੍ਰੋਗਰਾਮ। ਬਹੁਤ ਚੰਗੀ ਗੱਲ ਹੈ ਜੀ, ਇੱਕ ਸਾਡੀ ਪਛਾਣ ਦੁਨੀਆ ਦੇ ਵਿੱਚ ਬਣਾਉਣ ਦਾ ਵੀ ਇੱਕ ਸਾਧਨ ਸਾਡੇ ਕੋਲ ਬਹੁਤ ਵੱਡਾ। ਹੁਣ ਇੱਥੇ ਛੋਟੇ ਛੋਟੇ ਨਿਆਣਿਆਂ ਨੂੰ ਪੱਗਾਂ ਬੰਨਣ ਦਾ ਇੱਥੇ ਟ੍ਰੇਨਿੰਗ ਦਿੰਦੇ ਆ, ਅਤੇ ਬਾਕੀ ਪੱਗਾਂ ਵੀ ਕੋਲੋਂ ਦਿੰਦੇ ਆ। ਬਿਲਕੁਲ ਜੀ, ਬੜਾ ਚੰਗਾ ਕੰਮ ਹੋ ਰਿਹਾ, ਵਧੀਆ। ਬਹੁਤ ਮਿਹਰਬਾਨੀ ਤੁਹਾਡੀ, ਅਤੇ ਬੱਚੇ ਨੇ ਸਾਡੇ ਨਾਲ ਬਹੁਤ ਪਿਆਰੇ ਬੱਚੇ, ਬੜੀ ਸੋਹਣੀ ਦਸਤਾਰ ਸਜਾਈ ਹੈ। ਜਿਵੇਂ ਗੁਰਭਜਨ ਸਿੰਘ ਨੇ ਦੱਸਿਆ ਕਿ ਇੱਥੇ ਨਗਰ ਕੇ ਦੋ ਦਿਨ ਸ਼ਨੀਵਾਰ ਅਤੇ ਐਤਵਾਰ ਨੂੰ 6 ਅਤੇ 7 ਨਵੰਬਰ ਨੂੰ ਹਰ ਸਾਲ ਪੱਗਾਂ ਦੇ ਦਸਤਾਰ ਮੁਕਾਬਲੇ ਵੀ ਹੁੰਦੇ ਆ, ਅਤੇ ਉਸ ਤੋਂ ਇਲਾਵਾ ਪੱਗਾਂ ਇੱਥੇ ਫਰੀ ਜਿਹੜਾ ਵੀ ਕੋਈ ਬਣਾਉਣਾ ਚਾਹੇ ਉਹਨਾਂ ਦੇ ਪੱਗ ਆਪ ਦਸਤਾਰ ਸਜਾਉਂਦੇ ਨੇ ਜੀ। ਬੇਟਾ ਨਾਮ ਕੀ ਤੁਹਾਡਾ? ਹਿੰਮਤ ਸਿੰਘ ਸ਼ੇਰਗਿੱਲ। ਤੁਹਾਡਾ? ਸਾਹਿਬ ਸਿੰਘ ਸ਼ੇਰਗਿੱਲ। ਜਸਕਰਨ ਸਿੰਘ ਸ਼ਾਹੀ। ਅੱਛਾ, ਕਿਹੜੀ ਕਲਾਸ ਪੜ੍ਹਦੇ ਪੁੱਤਰ? ਮੈਂ 3ਜੀ 'ਚ। ਅਤੇ ਤੁਸੀਂ ਅੱਜ ਦਸਤਾਰ ਬਹੁਤ ਸੋਹਣੀ ਸਜਾਈ, ਆਪ ਸਜਾਈ ਹੈ ਕਿਹਨੇ ਸਜਾਈ? ਮੈਂ ਆਪਣੇ ਆਪ ਸਜਾਈ। ਓ ਵੈਰੀ ਗੁੱਡ, ਅਤੇ ਤੁਸੀਂ? ਹਾਂਜੀ ਮੈਂ ਵੀ। ਵਾਹ ਜੀ ਵਾਹ, ਬਹੁਤ ਸੋਹਣਾ। ਤੁਸੀਂ ਕਿਹੜੀ ਕਲਾਸ ਪੜ੍ਹਦੇ ਹੋ? 6ਵੀਂ 'ਚ। ਅੱਛਾ, ਅੱਜ ਆਪਣਾ ਇਹ ਨਗਰ ਕੀਰਤਨ ਹੋ ਰਿਹਾ, ਇਹਦੇ ਬਾਰੇ ਕੀ ਜਾਣਕਾਰੀ ਹੈ ਜੀ ਤੁਹਾਨੂੰ? ਤੁਸੀਂ ਬੋਲੋਗੇ ਪਹਿਲਾਂ? ਹਾਂਜੀ, ਜਿਹੜਾ ਆਪਣਾ 42ਵਾਂ ਮਹਾਨ ਨਗਰ ਕੀਰਤਨ, ਅਤੇ ਤੁਹਾਨੂੰ ਪਤਾ ਪੇਰੈਂਟਸ ਨੇ ਦੱਸਿਆ ਵੀ ਕਾਹਦਾ ਹੁੰਦਾ ਜੀ ਇਹ? ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਤਾ ਗੱਦੀ ਨੂੰ ਸਮਰਪਿਤ ਇਹ ਹੁੰਦਾ। ਵੈਸੇ ਬਹੁਤ ਕਈ ਵਾਰੀ ਬੱਚੇ ਵੈਸੇ ਕੈਮਰੇ ਅੱਗੇ ਘਬਰਾ ਜਾਂਦੇ, ਪਰ ਬਹੁਤ ਚੰਗੀ ਗੱਲ ਹੈ ਜੀ ਉਹਨਾਂ ਪੇਰੈਂਟਸ ਦੀ। ਬਹੁਤ ਤੁਹਾਡਾ ਧੰਨਵਾਦ,
ਪੁੱਤਰ ਚੜ੍ਹਦੀ ਕਲਾ 'ਚ ਰਹੋ। ਬਹੁਤ ਚੰਗੀ ਗੱਲ, ਮੈਂ ਉਹਨਾਂ ਪੇਰੈਂਟਸ ਨੂੰ ਦਾਅ ਦਿੰਦਾ ਹਮੇਸ਼ਾ ਕਿ ਜਿਹੜੇ ਬੱਚਿਆਂ ਨੂੰ ਦੱਸਦੇ ਨੇ, ਕਿਉਂਕਿ ਬੱਚੇ ਪੁੱਛਦੇ ਨੇ ਅਤੇ ਬੱਚਿਆਂ ਨੂੰ ਸਾਨੂੰ ਸਹੀ ਜਾਣਕਾਰੀ ਦੇਣੀ ਚਾਹੀਦੀ ਹੈ। ਮੈਂ ਜਿਵੇਂ ਪਹਿਲਾਂ ਵੀ ਇੱਕ ਦੋ ਵਾਰੀ ਗੱਲ ਕੀਤੀ ਆ ਕਿ ਮੈਂ ਇੱਕ ਵਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ 'ਤੇ ਮੈਂ ਕੇਸਰੀ ਪੱਗ ਜਿਹੜੀ ਹੁੰਦੀ ਆ ਉਹ ਬੰਨ੍ਹੀ ਸੀਗੀ, ਅਤੇ ਉਹ ਸੰਤਰੀ ਪੱਗ ਜਿਹੜੀ ਉਹ ਜਿਹੜੀ ਬੰਨ੍ਹਦੇ ਸੀਗੇ ਅਸੀਂ ਕਹਿ ਸਕਦੇ ਹਾਂ, ਬਸੰਤੀ ਪੱਗ, ਬਸੰਤੀ ਰੰਗ ਦੀ ਪੱਗ ਜਿਵੇਂ ਹੁੰਦਾ ਸੀ, ਅਤੇ ਮੈਂ ਲਾੜੀਆਂ ਛੱਡਿਆ ਸੀ ਅਤੇ ਕਈ ਬੱਚਿਆਂ ਨੇ ਘਰਾਂ ਦੇ ਵਿੱਚ ਪੁੱਛਿਆ ਕਿ ਇਹ ਅੱਜ ਜੱਗੀ ਅੰਕਲ ਨੇ ਇੱਦਾਂ ਕਿਉਂ ਕੀਤਾ। ਫਿਰ ਉਹਨਾਂ ਘਰਦਿਆਂ ਨੇ ਪੂਰਾ ਦੱਸਿਆ ਵੀ ਇਹ ਭਗਤ ਸਿੰਘ ਸੀਗੇ, ਇੱਦਾਂ ਇੱਦਾਂ ਸੀ, ਉਹਨਾਂ ਨੇ ਕੁਰਬਾਨੀ ਦਿੱਤੀ ਅਤੇ ਉਹ ਇਸ ਕਰਕੇ ਉਹਨਾਂ ਨੂੰ ਇਹ ਸਮਰਪਿਤ ਵਾਸਤੇ ਇਹਨੇ ਇਸ ਤਰ੍ਹਾਂ ਪੱਗ ਬੰਨ੍ਹੀ। ਅਤੇ ਬੱਚੇ ਨੇ ਜਿੱਦ ਕੀਤੀ ਕਿ ਮੈਨੂੰ ਵੀ ਪੱਗ ਲਿਆ ਕੇ ਦਿਓ, ਮੈਂ ਵੀ ਇਸੇ ਤਰ੍ਹਾਂ ਦੀ ਪੱਗ ਬੰਨ੍ਹੀ ਹੈ। ਸੋ ਜਦੋਂ ਬੱਚੇ ਸਾਨੂੰ ਪੁੱਛਦੇ ਨੇ, ਮੈਂ ਇਹ ਕਹਿਣ ਦਾ ਮਕਸਦ ਇਹੀ ਹੈ ਕਿ ਅਸੀਂ ਬੱਚਿਆਂ ਨੂੰ ਬਜਾਏ ਟਾਲਣ ਦੇ, ਬਜਾਏ ਕੋਈ ਗੱਲਬਾਤ ਕਰਨ ਦੇ, ਉਹਨਾਂ ਨੂੰ ਸਹੀ ਜਾਣਕਾਰੀ ਉਹ ਹਮੇਸ਼ਾ ਦੇਈਏ, ਤਾਂ ਹੀ ਸਹੀ ਗੱਲ ਹੈਗੀ ਆ। ਔਰ ਯੂਬਾ ਸਿਟੀ ਦੇ ਨਗਰ ਕੀਰਤਨ ਦੀ ਮਹਾਨਤਾ ਦੀ ਜਿਹੜੀ ਅਸੀਂ ਗੱਲ ਕਰੀਏ ਤਾਂ ਇਹਦੀ ਵਿਲੱਖਣਤਾ ਇਹ ਹੈ ਕਿ ਇੱਥੇ ਹਰ ਧਰਮ, ਹਰ ਮੁਲਕ ਤੋਂ ਲੋਕ ਆਉਂਦੇ ਨੇ, ਈਵਨ ਹਰ ਕਮਿਊਨਿਟੀ ਦੇ, ਦੂਸਰੇ ਮੁਲਕਾਂ ਦੇ ਅਸੀਂ ਗੱਲ ਕਰ ਲਈਏ, ਬਹੁਤ ਸਾਰੇ ਲੋਕ ਔਰ ਸਾਨੂੰ ਇੱਥੇ ਉਹ ਵੀ ਮਿਲਣਗੇ, ਤਕਰੀਬਨ ਬਹੁਤ ਸਾਰੇ ਗੁਰੂ ਘਰਾਂ 'ਚ ਮਿਲਦੇ ਨੇ ਜਿਹੜੇ ਕਿ ਜਾਂ ਤਾਂ ਉਹ ਗੋਰਾ ਕਮਿਊਨਿਟੀ ਨੂੰ ਸੰਬੰਧ ਰੱਖਦੇ ਨੇ ਪਰ ਉਹਨਾਂ ਨੇ ਸਿੱਖੀ ਧਾਰਨ ਕੀਤੀ ਹੋਈ ਹੈ। ਔਰ ਜਾਣਕਾਰੀ ਦੀ ਵੀ ਅਸੀਂ ਕਿਤੇ ਗੱਲ ਕਰ ਲਈਏ ਤਾਂ ਕਈਆਂ ਨੂੰ ਤਾਂ ਸਾਡੇ ਨਾਲੋਂ ਵੀ ਵੱਧ ਜਾਣਕਾਰੀ ਹੈ। ਸੋ ਇੱਕ ਉਪਰਾਲਾ ਜਸ ਪੰਜਾਬੀ ਦਾ ਇਹ ਹੈ ਜੀ, ਇਹੋ ਜਿਹੇ ਸਮਾਗਮਾਂ ਦੇ ਜ਼ਰੀਏ ਕਿ ਅਸੀਂ ਜਿਹੜਾ ਵੱਧ ਤੋਂ ਵੱਧ ਜਾਣਕਾਰੀ ਹੈ, ਵੱਧ ਤੋਂ ਵੱਧ ਇਤਿਹਾਸ ਜਿਹੜਾ ਸਾਡਾ ਹੈਗਾ ਉਹ ਅਸੀਂ ਪੂਰੀ ਦੁਨੀਆ ਵਿੱਚ ਬੈਠੇ ਪੰਜਾਬੀਆਂ ਦੇ ਰੂਬਰੂ ਕਰ ਸਕੀਏ। ਅਸੀਂ ਅਗਰ ਪੰਜਾਬੀਆਂ ਦੀ ਗੱਲ ਕਰੀਏ ਤਾਂ ਇਸ ਨਗਰ ਕੀਰਤਨ ਨੂੰ ਪੂਰੀ ਦੁਨੀਆ ਵਿੱਚ ਪਹੁੰਚਾਉਣ ਦੇ ਵਿੱਚ ਜਸ ਪੰਜਾਬੀ ਦਾ ਵੀ ਬਹੁਤ ਵੱਡਾ ਯੋਗਦਾਨ ਆ। ਔਰ ਜਸ ਪੰਜਾਬੀ ਦੇ ਜ਼ਰੀਏ ਦੇਖ ਕੇ ਅਤੇ ਲੋਕ ਇੱਥੇ ਪਹੁੰਚਦੇ ਨੇ, ਜਿਨ੍ਹਾਂ ਨੇ ਕਈਆਂ ਨੇ ਇੰਗਲੈਂਡ ਤੋਂ, ਕਿਸੇ ਨੇ ਆਸਟ੍ਰੇਲੀਆ ਤੋਂ ਆਪਣੇ ਰਿਸ਼ਤੇਦਾਰਾਂ ਕੋਲ ਆਉਣਾ ਹੁੰਦਾ ਤਾਂ ਉਹ ਪਤਾ ਕਰਦੇ ਵੀ ਯੂਬਾ ਸਿਟੀ ਦੇ ਵਿੱਚ ਨਗਰ ਕੀਰਤਨ ਕਦੋਂ ਆ, ਤਾਂ ਉਦੋਂ ਦੀਆਂ ਹੀ ਟਿਕਟਾਂ ਕਰਵਾਉਂਦੇ ਨੇ। ਔਰ ਦੂਜੀ ਗੱਲ ਅਗਰ ਇਹ ਕਰੀਏ ਕਿ ਇਸ ਨਗਰ ਕੀਰਤਨ ਦੇ ਵਿੱਚ ਇੱਕ ਵੱਖਰਾ ਜਲਾਉ ਦੇਖਣ ਨੂੰ ਮਿਲਦਾ, ਵੈਸੇ ਤਾਂ ਗੁਰੂ ਕੋਈ ਵੀ ਸਮਾਗਮ ਹੈ, ਗੁਰੂ ਦਾ, ਗੁਰੂ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਜੀ ਸੰਬੰਧ 'ਚ, ਚਾਹੇ ਗੁਰੂ ਨਾਨਕ ਦੇਵ ਜੀ ਦੇ ਸੰਬੰਧ 'ਚ, ਤਾਂ ਉਹਦਾ ਇੱਕ ਵੱਖਰਾ ਹੀ ਸਾਡੇ ਸਰੂਰ ਹੁੰਦਾ, ਵੱਖਰਾ ਜਲਾਉ ਹੁੰਦਾ ਹਰ ਬੰਦੇ 'ਚ ਔਰ ਵੱਖਰਾ ਚਾਹ ਹੁੰਦਾ। ਇੱਥੇ ਵੀ ਹਰ ਇੱਕ ਨੂੰ ਵੱਖਰਾ ਚਾਹ ਆ। ਸਾਡੇ ਪੈਨੀ ਸੰਧੂ ਜੀ ਆਏ ਹੋਏ ਨੇ ਸਪੈਸ਼ਲ ਉੱਥੋਂ, ਔਰ ਨਾਲ ਦੀ ਨਾਲ ਦੀਪਕ ਧੀਮਾਨ ਸਾਹਿਬ, ਸੁਖਦੀਪ ਸੰਘਾ, ਆਸ਼ਮ ਤਾਂ ਸਾਰੇ ਇੱਥੇ ਪਹੁੰਚੇ ਹੋਏ ਨੇ। ਔਰ ਨਾਲ ਦੀ ਨਾਲ ਮੈਂ ਲੰਗਰ ਵਾਲੇ ਪਾਸੇ ਵੀ ਜ਼ਰੂਰ ਲਿਆਉਣਾ ਚਾਹਾਂਗਾ, ਅਤੇ ਇੱਥੋਂ ਗੇਟ ਕੋਲ ਮੈਨੂੰ ਸੰਗਤ ਮਿਲ ਗਈ ਅਤੇ ਮੈਂ ਇੱਥੇ ਗੱਲਬਾਤ ਸ਼ੁਰੂ ਕਰ ਦਿੱਤੀ। ਥੋੜ੍ਹਾ ਜਿਹਾ ਅਸੀਂ ਤੁਹਾਨੂੰ ਜਿਹੜਾ ਲੰਗਰ ਹੈਗਾ ਜਿੱਥੇ ਬਹੁਤ ਜ਼ਿਆਦਾ ਰਸ਼ ਮੈਂ ਦੇਖਿਆ ਸੀਗਾ ਉੱਥੇ ਵੀ ਲੈ ਕੇ ਚੱਲਾਂਗੇ। ਫਿਲਹਾਲ ਬ੍ਰੇਕ ਲੈਂਦੇ, ਦੇਖਦੇ ਰਹੋ ਜਸ ਪੰਜਾਬੀ। ਗੁਰਦੁਆਰਾ ਟਾਇਰਾ ਬੋਨਾ ਯੂਬਾ ਸਿਟੀ ਤੋਂ ਲਾਈਵ ਪ੍ਰੋਗਰਾਮ ਤੁਹਾਡੇ ਰੂਬਰੂ ਕਰ ਰਹੇ ਹਾਂ ਨਗਰ ਕੀਰਤਨ ਦੇ ਸੰਬੰਧ ਦੇ ਵਿੱਚ, 42ਵਾਂ ਨਗਰ ਕੀਰਤਨ ਤਨ ਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਤਾਗਰਦੀ ਨੂੰ ਸਮਰਪਿਤ। ਸਾਡੇ ਨਾਲ ਸੰਗਤ ਜੁੜੀ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਸੰਗਤ ਨੂੰ, ਨਾਮ ਦੱਸ ਦਿਓ ਪਹਿਲਾਂ ਆਪਣਾ। ਹਾਂਜੀ, ਮੇਰਾ ਨਾਮ ਸ਼ਰਨ ਆ ਅਤੇ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਨਗਰ ਕੀਰਤਨ ਦੇ, 42ਵਾਂ ਨਗਰ ਕੀਰਤਨ ਆ ਅਤੇ 2 ਸਾਲ ਬਾਅਦ ਮੁੜ ਕੇ ਇਹਦੀ ਨਗਰ ਕੀਰਤਨ ਆਇਆ ਅਤੇ ਅਤੇ ਕੀ ਲੱਗਦਾ ਇਸ ਵਾਰ ਸੰਗਤ ਪਹਿਲਾਂ ਨਾਲੋਂ ਜ਼ਿਆਦਾ ਆਏਗੀ, ਕਿਉਂਕਿ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ? ਹਾਂਜੀ, ਲੱਗਦਾ ਤਾਂ ਇੱਦਾਂ ਹੀ ਆ, ਪਰ ਫਿਰ ਵੀ ਜਿੱਦਾਂ ਮਤਲਬ ਕਹਿ ਲਓ ਕਿ ਥੋੜ੍ਹਾ ਬਹੁਤਾ ਆਪਣਾ ਪਰਹੇਜ਼ ਰੱਖਣ, ਕਿ ਮਾਸਕ ਵਗੈਰਾ ਪਾ ਕੇ ਰੱਖਣ, ਹੈ ਨਾ, ਥੋੜ੍ਹਾ ਥੋੜ੍ਹਾ ਜਿੱਦਾਂ ਥੋੜ੍ਹਾ ਦੂਰ ਇੱਕ ਦੂਜੇ ਤੋਂ ਰਹਿਣ, ਥੋੜ੍ਹਾ ਜਿੱਦਾਂ ਕਿਉਂਕਿ ਹਲੇ ਕੋਵਿਡ ਦਾ ਸਟਿਲ ਚੱਲ ਰਿਹਾ ਆ। ਹਾਂਜੀ ਬਿਲਕੁਲ, ਜਿਹਨਾਂ ਦੇ ਖਾਸ ਤੌਰ 'ਤੇ ਇੰਜੈਕਸ਼ਨ ਨਹੀਂ ਲੱਗਿਆ ਉਹ ਤਾਂ ਰਹਿਣ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਨਾਮ ਤੁਹਾਡਾ? ਅਮਰਜੀਤ ਕੌਰ। ਹਾਂਜੀ, ਨਗਰ ਕੀਰਤਨ ਬਾਰੇ ਕੀ ਕਹਿਣਾ ਚਾਹੁੰਦੇ ਹੋ? ਅਸੀਂ ਜੇ ਸੋਚੀਏ ਵੀ ਬੱਚਿਆਂ ਨੂੰ ਨਾਲ ਆਉਂਦੇ ਨੇ, ਸਾਡੇ ਬੱਚਿਆਂ ਨੂੰ ਪਤਾ ਹੁੰਦਾ ਵੀ ਅਸੀਂ ਕਾਹਦੇ ਵਾਸਤੇ ਇੱਥੇ ਆਏ? ਹਾਂਜੀ, ਬੱਚਿਆਂ ਨੂੰ ਗੁਰੂ ਮਹਾਰਾਜ ਦੇ ਮਤਲਬ ਦੇ ਬਾਰੇ 'ਚ ਪਤਾ ਹੈ ਅਸੀਂ। ਹਾਂਜੀ, ਲੱਖ ਲੱਖ ਵਧਾਈਆਂ ਸੰਗਤ ਨੂੰ ਜੀ, ਪੂਰੀ ਦੁਨੀਆ 'ਚ। ਮੈਂ ਇੰਨਾ ਪੰਜਾਬੀ 'ਚ ਨਹੀਂ। ਚਲੋ ਕੋਈ ਨਹੀਂ। ਹਾਂਜੀ, ਤੁਸੀਂ ਥੋੜ੍ਹੇ ਪਿੱਛੇ ਹੋ ਜਾਓ। ਹਾਂਜੀ, ਤੁਹਾਡਾ ਨਾਮ ਦੱਸ ਦਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਜੀਵਨ ਆ, ਮੈਂ ਯੂਬਾ ਸਿਟੀ ਤੋਂ ਬਿਲੋਂਗ ਕਰਦੀ ਹਾਂ ਜੀ। ਹਾਂਜੀ। ਅਤੇ ਅੱਛਾ ਜੀ, ਤੁਸੀਂ ਕਿੰਨੀ ਦੇਰ ਤੋਂ ਆਉਂਦੇ ਹੋ ਨਗਰ ਕੀਰਤਨ ਦੇ ਵਿੱਚ ਇੱਥੇ? ਮੈਂ 2010 ਦੀ ਇੱਥੇ ਆਈ ਹੋਈ ਹਾਂ, ਉਦੋਂ ਤੋਂ ਹੀ ਆਉਂਦੇ ਹਾਂ। ਅਤੇ ਇਸ ਵਾਰ ਕੀ ਵੱਖਰਾ ਲੱਗਦਾ? ਇੱਕ ਤਾਂ ਸਿਸਟਮ ਕਾਫੀ ਇੱਥੇ ਵੱਖਰਾ ਕਰ ਦਿੱਤਾ ਇਹਨਾਂ ਨੇ, ਖੁੱਲ੍ਹਾ ਡੁੱਲਾ ਕਰ ਦਿੱਤਾ ਜਗ੍ਹਾ, ਨਾਲ ਹੋਰ ਵੀ ਕਵਰ ਕਰ ਕੀਤੀ ਹੋਈ ਹੈ। ਸੋ ਬਹੁਤ ਪਹਿਲਾਂ ਵਾਂਗੂ ਬਹੁਤ ਜ਼ਿਆਦਾ ਭੀੜ ਭੜੱਕਾ ਹੋਣ ਦੀ ਸੰਭਾਵਨਾ ਵੀ ਘੱਟ ਹੈ ਕੋਵਿਡ ਕਰਕੇ, ਅਤੇ ਫਿਰ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਸੰਗਤ ਨੂੰ? ਨਹੀਂ, ਇਸ ਵਾਰ ਬਹੁਤ ਵਧੀਆ ਉਪਰਾਲਾ ਕੀਤਾ ਆ, ਕਿਉਂਕਿ ਇੱਥੇ ਰਸ਼ ਪੈ ਜਾਂਦਾ ਸੀ ਜਦੋਂ ਇੱਥੇ ਲੰਗਰ ਹੁੰਦਾ ਸੀ, ਤਾਂ ਆਉਣ ਜਾਣ ਦੀ ਬੜੀ ਦਿੱਕਤ ਹੁੰਦੀ ਸੀ ਸਾਰਿਆਂ ਨੂੰ, ਅਤੇ ਬਹੁਤ ਵਧੀਆ ਉਪਰਾਲਾ ਆ, ਜਿਹੜਾ ਸਾਈਡ 'ਤੇ ਲੰਗਰ ਹੋ ਗਿਆ, ਇੱਥੇ ਜਿੱਦਾਂ ਮਰਜ਼ੀ ਸੰਗਤ ਖੁੱਲ੍ਹੇ ਆਵੇ ਜਾਵੇ ਮੱਥਾ ਟੇਕੇ ਗੁਰੂ ਘਰ।
अच्छा जो अभी आने जी यह धार्मिक समागमों की खास तौर पर गल करिए इतिहासक समागम जो साडे है चाहे गुरपुरब की गल करिए उदो जो बच्चे नाल उन्हें बच्चों पुछते हैं बच्चे जी भी आप कितने चले हाँ उस चीज़ के इतिहास बारे जो अज की गल करिए तो बच्चे पुछते हैं जी कहदे सिलसिले के है नगर कीर्तन बच्चे जो छोटे नहीं पुछते उन्होंने छोटे वाले मतलब इतने रोकना नहीं मम्मिया ने इन्हें घर से कहते व्याह नहीं खाना वह नहीं खाना हाँ जी हाँ जी नहीं बच्चे व्डे पुछते आप दसीदा अपने गुरुआं का दिन आप साल बाद गुरु का दिन मनाई दा तो बड़े चाँ बच्चे आते इतने सारे हाँ जी हाँ जी थोड़ा कि नाम जी सत श्रीकाल जी मेरा नाम रीना मैं जलंधर तो ते मैं सारिया संगतां नूं बस बधाई देना चाहनी नगर कीर्तन दी जी की कहना चाहुंदे जी जिहड़े साडे असी गुरु ग्रंथ साहिब जी दे मगर लड़ लगे हुए हां ते की कहना चाहुंदे गुरु ग्रंथ साहिब जी दे उपदेश जिहड़े ने साडे गुरुआं दे गुरु ग्रंथ साहिब दे विच उहनां दे उपर चलना चाहीदा किवें चलना चाहीदा हाँ जी तुसीं की कहना चाहुंदे सत श्री अकाल जी मेरा नाम लखविंदर कौर आ मैं यूबा सिटी तों बिलोंग करदी हां सारिया संगतों को नगर कीर्तन दिया बहुत बहुत बधाई दो साल बाद होया इसलिए बहुत ज़्यादा सारिया संगतों को उत्साह आ हाँ जी बहुत सारे एक्साइटमेंट सी अरदास करते सी परमात्मा सारा कुछ सही कर दे इस साल जरूर नगर कीर्तन होवे इस करके परमात्मा ने ठीक किया हाँ जी अगले साल होर भी वधिया होवे बच्चों तक असं कि पहुँचा सकते जी उपदेश जो सा गुरुआ कोशिश तो कि साडा जरूरी बहुत आ बच्चे दसना इतने लैके आना इन्हों लिए हाँ जी इस करके असी इतने रेंदे सू यही सोचते हैं कि ये सिक्खी नाल जरूर लगन क्योंकि इतने तो बच्चे तो जो सिखाओगे उ पता लगना है हाँ जी बिल्कुल जी मेहरबानी जी हाँ जी सत श्री अकाल जी जी असि जी बोस्टन तो परमात्मा ने बहुत सोहना सुन लिया इस साल पर नहीं आए चलो एक आ गए चलो महाराज ने बहुत सोहना पर मेरा नाम मनजीत कौर है मैं यूबा सिटी तो 20 साल तो नगर कीर्तन देखती हाँ सारी सात संगत नूं गुरगद्दी दिवस की बहुत बहुत बधाई मेरा नाम सुमन है सुमन जी केड़ी जगह तो असि जुबा सिटी तो है जी ते नाल तुहाडा बेटा है हां जी की नाम है पुत्र आर्यन अच्छा ये कहते सी मैं पाठ सुनाना केड़ा पाठ सुनाना चाहुंदे मून मंत्र सुनाओ फिर वाहेगुरु जी का खालसा वाहेगुरु जी की फतेह एकमकार सतनाम सतनाम कर्ता पुरख निरपो निरवैल काल मूरत अजुनी सेवा गुर प्रसाद जप आद सच गाद सच हैवी सच नानक होसी पी सच ਕਿਹੜੀ ਕਲਾਸ 'ਚ ਪੜ੍ਹਦੇ ਹੋ ਥਰਡ ਗ੍ਰੇਡ 'ਚ ਜੀ ਸੋ ਇਹ ਕਿ ਕਿਹਨੇ ਸਿਖਾਇਆ ਤੁਹਾਨੂੰ ਪਾਠ ਮੂਲ ਮੰਤਰ ਮੇਰੀ ਦਾਦੀ ਨੇ ਅੱਛਾ ਦੇਖੋ ਜੀ ਇਹ ਵੀ ਇੱਕ ਬਹੁਤ ਵੱਡਾ ਫਾਇਦਾ ਸਾਡੇ ਘਰਾਂ ਦੇ ਵਿੱਚ ਜਿਨ੍ਹਾਂ ਘਰਾਂ ਵਿੱਚ ਦਾਦੀਆਂ ਜਾਂ ਨਾਨੀਆਂ ਨਾਨੇ ਦਾਦੇ ਹੈਗੇ ਨੇ ਉਹਨਾਂ ਘਰਾਂ ਵਿੱਚ ਪੰਜਾਬੀ ਜਿਹੜੀ ਆ ਉਹ ਲੰਬਾ ਸਮਾਂ ਹਜੇ ਜਿੰਦਾ ਰਹੇਗੀ ਜਿਨ੍ਹਾਂ ਦੇ ਵਿੱਚ ਨਹੀਂ ਹੈ ਉਹਨਾਂ ਦੇ ਵਿੱਚ ਪੰਜਾਬੀ ਦੀ ਇੰਗਲੈਂਡ ਵਾਲਾ ਹਾਲ ਹੋ ਜਾਏਗਾ ਪੀੜ੍ਹੀ ਚੌਥੇ ਤੋਂ ਪੰਜਾਬੀ ਤਾਂ ਦਿਸਦੇ ਨੇ ਪਰ ਪੰਜਾਬੀ ਨਹੀਂ ਦਿਸਦੀ ਅੱਛਾ ਸਾਡੇ ਬੱਚੇ ਪੰਜਾਬੀ ਤਾਂ ਬੋਲਦੇ ਨੇ ਜੀ ਪੰਜਾਬ ਲਿਖਦੇ ਘੱਟ ਆ ਉਹਦਾ ਕੀ ਹਾਲ ਹੈਗਾ ਜਿੱਦਾਂ ਸਾਡੇ ਇੱਥੇ ਗੁਰਦੁਆਰਾ ਸਾਹਿਬ ਵਿੱਚ ਪੰਜਾਬੀ ਸਕੂਲ ਚਲਾਏ ਜਾਂਦੇ ਅਸੀਂ ਆਪਣੇ ਬੱਚਿਆਂ ਨੂੰ ਭੇਜੀਦਾ ਹਰ ਸੰਡੇ ਜਿੱਦਾਂ ਲਾਈਕ ਉੜਾੜੇ ਤੋਂ ਸ਼ੁਰੂ ਕਰਦੇ ਆ ਅਤੇ ਇੱਥੇ ਪੰਜਾਬੀ ਸਿਖਾਈ ਜਾਂਦੀ ਹੈ ਸੋ ਸਾਰੇ ਜਿੱਦਾਂ ਆਪਣੀ ਜੁੱਬਾ ਸਿਟੀ ਦੇ ਲੋਕ ਜਿਹੜਾ ਚੰਗਾ ਸਮਝਦੇ ਪੰਜਾਬੀ ਆਪਣੇ ਬੱਚਿਆਂ ਨੂੰ ਭੇਜਦੇ ਆ ਇੱਥੇ ਮਿਹਰਬਾਨੀ ਹਾਂਜੀ ਤੁਸੀਂ ਕੀ ਕਹਿਣਾ ਚਾਹੁੰਦੇ ਆ ਜਾਓ ਤੁਸੀਂ ਆ ਜਾਓ ਹਾਂ ਕੀ ਨਾਮ ਹੈ ਅਸੀਂ ਕਾ ਬਸ ਉਹਨੂੰ ਪਹਿਲਾਂ ਮਿਲਿਆ ਹੋਇਆ ਸੀ ਬਸ ਉਹਨੂੰ ਚਾਪ ਦਿੱਤੀ ਸੀ ਮੈਂ ਉੱਥੇ ਅੱਛਾ ਹਾਂਜੀ ਅਤੇ ਕੀ ਕੀ ਨਾਮ ਕੀ ਹੈ ਮਹਤਾਬ बहुत मेहरबानी थैंक यू ते साडे दर्शक देख सकते जी पिछे हाँ जी पिछे जोड़ा घर है जी जोड़ा घर के भी बहुत प्रबंध किया गया मैं दिखाना चाहना साडे दर्शकों नूं इधर दी इधरले पासे उधरों बंद हैगा ते जोड़ा घर दे विच भी बकायदा सैनिटाइजर ते इत्थे भी रख्या होया सारा आ जाओ एक मिनट तुसीं
जी बहुत बहुत पहला तो असं वधाइया देने सारी साध संगत को नगर कीर्तन दियाँ तुहाडा नाम की है मेरा नाम तरदीप सिंह है जी कुलदीप सिंह जी देख तरदीप तरनदीप जी तरदीप जी तो अच्छा की कहना चाहते हो जी ये बड़ी तुसी जोड़ियां दी सेवा कर रहे हो और जिवें कि मैं देखिया कि हर जगह मास्क भी पए ने सैनिटाइजर भी पिया पर मेरा नहीं ख्याल कि साढ़े पंजाबी वाले मास्क लाउंदे होणगे जां तुहाडे को मंगदे होणगे आके नहीं उहदा कारण है जी अपनी कम्यूनिटी च बहुते लोग जिहड़े ओह वैक्सीनेटड ने बहुत इन्हें इंजैक्शन लवा लिया अपनी कम्यूनिटी जिम्मे इतने आप वेखते हैं गोरिया विरोध बड़ा जी आप वैक्सीनेशन नहीं करना अपनी कम्यूनिटी ये चीज़ है नहीं अपने लोगों ने सारे ने वैक्सीनेशन लवाई दी है पहली गल ये दूजी गल है भी गुरु साहब भरोसा बहुत आ भी गुरु घर आए हैं तो गुरु को ही आप तंदुरुस्ती मंगनी है तो जो डरते आप गुरु घर ही मास्क वगैरह लाते फिर तो फिर तंदुरुस्ती मंगन गुरु घर कल ही आना जी चलो मेहरबानी वैसे कमेटी ने बहुत वधिया प्रबंध किए ने जी और पर फिर भी सानू जिन्हां ने टीका इंजैक्शन नहीं लवाया उन्होंने जरूर ध्यान रखना चाहिए ब्रेक लेने ब्रेक तो फिर मिलते देखते रहो जस पंजाबी आखिरी हिस्सा प्रोग्राम का थोड़ा समा बचिया सो मैं चाहना जी साध संगत ना बहुत गल कर ली है ये लंगर जोड़ा है इस लंगर के वैजी बर्गर मशहूर है टोनी धालीवाल जोड़े है और तुसी देख रहे हो संगत पिछले दूर तक लाइन लगी हुई है लंगर दे विच और असल लंगर की जो गल करिए साडे दर्शकों को याद होएगा उस लंगर का नज़ारा स्वाद वखरा सी जदों फुलका हुंदा सी हत्थ दे उपर ते उपर गर्म गर्म दाल पैंदी सी ते कई वारी फुलके दे विच दाल निकल जांदी सी पर वह नज़ारा वखरा सी समय समय की गल है लंगर लाउण वालियां संस्थावां का कहना है कि असी इस करके नाल बर्गर वगैरह सारा कुछ रखते हैं कि ता कि बच्चे जिहड़े आ ओह नाल जुड़ सकन लंगर दे चलो आपो अपनी सोच आपो उधरले पासे नहीं जांदे पर मैं ये जरूर बेनती करनी चाहना अगर फूड वेस्टेज की गल करिए सब तो वध फूड वेस्ट जिहड़ा वो मेरे ख्याल च जो असी नगर कीर्तन के जाने उदों ज़्यादा फूड वेस्ट होंदा बहुत सारे साढ़े लोग जिहड़े हैगे ने घर लै जाते हैं लिफाफिया में पा के घर जाके कोई खाँदा नहीं फ्रिज के एक दिन रखते हैं तो दूए दिन उन्होंने बाहर सुट दिता जाता सो असी जस पंजाबी के जरिए पूरी दुनिया में बैठे पंजाबियों को यह बेनती करनी चाहते हैं कि लंगर दे विच भी सानू उन्ना खाना लैके जाना चाहिए यूबा सिटी की मैं गल करा तो शनिवार एतवार तुम देख लियो इत्थे प्लेटा दियां प्लेटा भर के कोई किसी ड्रम से पई हुंदी है कोई किसी ड्रम से पई हुंदी है ये पता नहीं क्यों है पर मैं हुण जिन्हों मिलना चाहुंदा ये कमल सोहल ने जी अगर टेंट सर्विस की गल करिए इत्थे तुम देखते हो यूबा सिटी के टेंट बहुत लंबे चौड़े टेंट लगते हैं बहुत बड़े पद्धर के टेंट लगते हैं मार्केट के टेंट अलग ने लंगर के अलग ने साडे मीडिया के अलग ने सारे टेंट जिहड़े ने यह जी एन टेंट हाउस सैन होजे तो वो लाने ने कमल सोल साहब साढ़े नाल ने जी संगत को दो बधाई साढ़े वालों जी एन दे पूरी टीम वालों जी सारों बहुत बहुत गुरपुरब दी बधाई जी अच्छा कितनी देर होगी तुहानू ये टेंट के काम के सिंस 2007 तो आ जी तुम ये नगर कीर्तन मेरे ख्याल काफ़ी देर तो थोड़ी कंपनी ही लाँदी है जी एन हर साल असी लाने जी अच्छा तो ये जिन्ना टेंट का ताम झाम है असी देखिए कला यूबा सिटी की गल ही कर लीए तो इन्ना वड्डा ताम झाम फिर तुहानू स्टोर वगैरह तो बहुत वड्डा रखना पैंदा होना हाँ जी जी बिल्कुल बहुत वड्डा तो काम यह सौखा ही लगता कि औखा लगता नहीं मेहनत का काम है जी अच्छा हाँ तो कई बार ऐ हो भी किसी फंक्शन से टेंट का ऑर्डर आया हो तो लेट हो गए हो नहीं कद भी नहीं अच्छा अच्छा चलो बहुत बहुत बधाई तू भी इस नगर कीर्तन दिया जी साढ़े जी सारी साध संगत हैगी उन्होंने भी असं एक बार फिर बहुत बहुत बधाई के नाल सदा देना चाहते हैं इस नगर कीर्तन साड़ी टीम जी सारी इतने पहुंची हुई है इतने ही थोड़ा मिलेंगे बूथ का जोड़ा साडा है गुरु घर के अंदरों बहर आईए तो बिल्कुल खब्बे हथ बहुत व्डा सा बूथ लग्या हुआ उतों ही असी अज्ज के प्रोग्राम जोड़े ने मुद्दा वगैरह भी उतो लाइव करा आने वाले समय के भी तो जो साडे दर्शक है वह सानू मिल सकते हैं जी सारे किसी भी दर्शन मेले इतने वधिया हो जाते सारे के सो सब का बहुत बहुत स्वागत करते हैं बहुत बहुत धन्यवाद करते हैं एक बार फिर धन धन श्री गुरु ग्रंथ साहब जी के गुरता गद्दी जोड़ा समारोह हैगा जी ज उत्सव हैगा प्रकाश दिहाड़ा हैगा गुरु ग्रंथ साहब जी
ਤੇ ਉਹਦੇ ਵਾਸਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ ਅਤੇ ਨਾਲ ਨਾਲ ਬੇਨਤੀ ਜ਼ਰੂਰ ਕਰਦੇ ਹਾਂ। ਖਾਸ ਤੌਰ 'ਤੇ ਪਹਿਲੀ ਬੇਨਤੀ ਇਹ ਆ, ਲੰਗਰ ਦੀ ਸਾਡੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਲੰਗਰ ਦੀ ਪ੍ਰਥਾ ਚਲਾਈ ਸੀ, ਪਰ ਵੇਸਟ ਜਿਹੜਾ ਅਸੀਂ ਲੰਗਰ ਕਰਦੇ ਸਾਰੇ, ਮੈਂ ਇਹ ਤੁਹਾਡੀ ਗੱਲ ਇਕੱਲਿਆਂ ਦੀ ਨਹੀਂ ਕਰਦਾ, ਮੈਂ ਵੀ ਵਿੱਚ ਹੀ ਆ ਜਾਂਦਾ, ਸਾਨੂੰ ਸਵਾਦ ਸਵਾਦ ਦੇ ਵਿੱਚ ਚਾਹ ਚਾਹ ਦੇ ਵਿੱਚ ਸਾਨੂੰ ਲੱਗਦੀ ਵੀ ਆਹ ਵੀ ਚੀਜ਼ ਖਾ ਲਾਂ, ਆਹ ਵੀ ਖਾ ਲਾਂ, ਆਹ ਵੀ ਖਾ ਲਾਂ, ਅਤੇ ਖਾ ਉੱਨੀ ਕੁ ਹੁੰਦੀ ਜਿੰਨੀ ਭੁੱਖ ਹੈ। ਸੋ ਬੇਨਤੀ ਮੇਰੀ ਸਭ ਤੋਂ ਵੱਡੀ ਇਹ ਹੈ ਕਿ ਲੰਗਰਾਂ ਦੀ ਸਾਡੀ ਜਿਹੜੀ ਪਰੰਪਰਾ ਹੈਗੀ ਆ ਉਹਦਾ ਸਤਿਕਾਰ ਕਰੀਏ, ਲੰਗਰਾਂ ਦਾ ਅਸੀਂ ਆਪ ਜਿਵੇਂ ਵੀ ਹੈਗਾ ਉਹਨੂੰ ਜਿੰਨੀ ਸਾਨੂੰ ਜ਼ਰੂਰਤ ਆ ਓਨਾ ਹੀ ਵਰਤੀਏ, ਲੰਗਰ ਵੇਸਟ ਨਾ ਕਰੀਏ। ਸੋ ਉਮੀਦ ਕਰਦਾ ਜੀ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ ਹੋਏਗਾ, ਯੂਬਾ ਸਿਟੀ ਦੇ ਵਿੱਚ ਦਰਸ਼ਨ ਮੇਲੇ ਕਰ ਸਕਦੇ ਹੋ, ਨਾਲ ਸਾਡੀ ਸਾਰੀ ਟੀਮ, ਪੈਨੀ ਸੰਧੂ ਜੀ, ਦੀਪਕ ਤਮਾਨ ਸਾਹਿਬ ਸਾਡੇ ਡਾਇਰੈਕਟਰ ਬ੍ਰੋਡਕਾਸਟਿੰਗ, ਅਸ਼ਮਤਾ ਸਾਰੇ ਇੱਥੇ ਪਹੁੰਚੇ ਹੋਏ ਨੇ। ਸੋ ਅਸੀਂ ਸਾਰੇ ਦਰਸ਼ਨ ਮੇਲਾ ਕਰਨ ਵਾਸਤੇ ਤੁਹਾਡੇ ਤਿਆਰ ਹਾਂ ਜੀ, ਬਿਲਕੁਲ ਉਡੀਕ ਕਰਾਂਗੇ ਤੁਹਾਡੀ। ਸੋ ਮੈਨੂੰ ਹੁਣ ਆਗਿਆ ਦਿਓ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।